राग तनासरी तन्ना जी गोपाल तेरा आरता जो जन तुमरी भगत करंते तिनके काज सवारता रहो। आरती अगे सी आरती लफज आरती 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 लोग करी गए थे। अच्छा जी आरती शब्द अर्थ होर शब्द में चले गए। अच्छा जी तन्ने ने आरती की जगह आरता कहता असल आरता कहने का मतलब की सी। अच्छा जी आरता फिर की होंगे आता तो था ही नहीं बार। हाँ जी असल लफ्ज जरा आरती बने आरती आरता गोपाल तेरा मैं तेरा हो गया मैं आ गया तेरे चरणा च पर मेनू रंग भी चढ़ गया होर चढ़ दे मैं अपने आप नू तेरे रंग विच रंग लिया तेरे चरणा च आ गया तेरे कोल आ गया गोपाल तेरा मैं तेरा होके आ रत्ता आ गया और मेनू रंग चढ़ गया रंग लिया मैं अपने। हाँ जी जो जन तुमरी भगती करंते तिनके काज सवारता रहो। पक्की गल है रजिस्टर्ड गल है कि जेडे तेरी भगती करते ने उन्हां दे काम तू आपे संभाल सक उन्हां दे बिगड़े हुए काम संभाल सक। दाल सीधा मांगो घ्यो हमरा खुशी करे नित जियो। दाल सीधा आटा फड़के हुआ है लोड़ अनुसार लोड़ है ए मेरा जियो है रोज ए खुशी मतलब खाता है इनू खुशी नाल रोज खा सकदा है ए चीज नू रोजाना खा के खुशी रह सकदा है और कोई भी चीज रोजाना नहीं लगातार खाती जा सकती मिठा रोज नहीं असि खा सकते दाल आटा घ्यो ए तिने चीजा ने रोजाना मिल गया ने दो टाइम ए खा लवे असि मन इना तो मन उबदा नहीं है मन उबदा नहीं इना तो खुशी नाल खा लेता। तो जे अपा इन पढ़ीए बायोलॉजी के हिसाब भी ए बहुत बैलेंस डाइट है जी। दाल चो प्रोटीन है एदे चो कार्बोहाइड्रेट घ्यो चो फैट मिलदा ए तो ज्यादा तो शरीर नू डाइट चाहिदी नहीं हुंदी सब तो बैलेंस डाइट है जी। बैलेंस डाइट है हमरा खुशी करे नित जियो पनिया छादन नीका अनाज मंगो सत सीका। छादन चौला नू भी कहते ने पानी भी है पानी भी चाहिए चौल जो मिल जाए तो भी कोई हर्ज नहीं पर सीका लफ्ज लाता अनाज मंगू सत सीका वो दूआ अनाज है सत सीका सत सीका का मतलब इन भी सत बार दिता हुआ अनाज मनू मिले जेड़ा अनाज दुआ मंगया ना आत्मा की खुराक आला रोटी काट की आला तो सत सत की अनाज मंगया सत सीका सच तो ही पैदा होया होया होवे तो सच खाना सच पहनना ही है आत्मा खातर सच का चाहिए खुराक आ जरा आटा और घ्यो चाहिए दो खुराक डॉल्ड होगी। पनिया की हों जी पनिया है तो जुत्ती के है सर इन्हें पनिया का मतलब पानी हों तो पानी ही हों पनिया नहीं हों। अच्छा जी कुछ हाहा हों तो पनिया छादन नीके तो फिर की भाव लवेंगे पनिया पानी। अच्छा जी छादन भोजन ਉਹਨਾਂ ਜਿਹੜਾ ਹੈਗਾ ਇਹ ਤਾਂ ਹੋ ਗਿਆ ਨਾ ਦੂਆ ਭੋਜਨ ਪਨੀਆ ਚਾਦਰ ਜਿਹੜਾ ਡੀਕਾ ਸੋਹਣਾ ਹੈ ਉਹ ਸੱਤ ਸੀਕਾ ਅਨਾਜ ਹੈ ਆਤਮਾ ਦੀ ਖੁਰਾਕ ਵਾਲਾ ਇਹ ਤਾਂ ਚੱਲ ਹੈ ਉਹ ਬਹਾਲਾ ਇਹ ਡੀਕਾ ਦੀਏਗਾ ਇਹ ਮਾਇਆ ਦਾ ਹੈ ਭੋਜਨ ਇਹਦੇ ਚ ਤਾਂ ਮੈਲ ਹੀ ਪੈਦਾ ਹੁੰਦੀ ਹੈ ਹਾਂ ਇਹ ਤੇ ਉਹ ਚ ਮੈਲ ਨਹੀਂ ਹੁੰਦੀ। हां जी गऊ भैंस मंगो लावेरी इक ताजन तुरी चंगेरी।
ਗਊ ਭੈਣ ਸੋ ਹੋਵੇ, ਚਲੋ ਚੰਗੀ ਗੱਲ ਹੈ, ਖੇਤੀ ਕਰਨ ਵਾਲੇ ਨੂੰ ਦੁੱਧ ਚਾਹੀਦਾ ਹੀ ਹੈ, ਗਊ ਹੋਵੇ ਜਾਂ ਭੈਣ ਹੋਵੇ ਕੋਈ ਗੱਲ ਨੀ, ਪਰ ਦੁੱਧ ਲੈਣ ਵਾਲੀ ਹੋਵੇ, ਦੁੱਧ ਪਾਸੇ ਲੈਣੀ ਹੈ, ਪਿੱਛੇ ਪਾਉਣ ਨੂੰ ਥੋੜੀ ਲੈਣੀ ਆ, ਵੇਰੀ ਦਾਜਣ ਤੁਰੀ ਚੰਗੇਰੀ, ਘੋੜੀ ਹੋਵੇ ਚੰਗੀ, ਖੇਤ ਗੇੜਾ ਗੂੜਾ ਮਾਰ ਨੂੰ, ਬਸ ਇਹ ਮੇਰੀ ਲੋੜ ਹੈ, ਖੇਤ ਵੀ ਨੀ ਗੇੜਾ ਮਾਰਨਾ, ਹੁਣ ਜਾਣ ਹੋ ਗਏ ਘੋੜੀਆਂ ਹੀ ਹੁੰਦੀਆਂ ਸੀ, ਸਫ਼ਰ ਕਰਨ ਵਾਸਤੇ ਹੋਰ ਤਾਂ ਕੋਈ ਹੈ ਨੀ ਸੀ ਗੱਲ, ਇਹਦਾ ਕੋਈ ਅੰਤਰੀ ਭਾਵ ਨੀ ਬਣਦਾ, ਗਉ ਭੈਸ ਮੰਗੋ ਲਾਵੇਰੀ ਦਾ, ਕਿ ਇਹਦਾ ਇਹ ਦੁਨੀਆਂ ਨਾਲ ਸੰਸਾਰੀ ਭਾਵ ਹੀ ਹੈ, ਅੰਤਰ ਲਾਵੇਰੀ ਗਉ ਭੈਸ ਦੀ ਲੋੜ ਹੀ ਅਨਾਜ ਸਸਤੀ ਕਾ ਮੰਗ ਲਿਆ ਉਹਨੇ, ਉਹਨੇ ਮੰਗ ਲਿਆ ਜਿਹੜੀ ਬਹਾਲ ਦੀ ਗੱਲ ਹੈ, ਇਹ ਵੀ ਲਾਵੇਰੀ ਜਿਹੜੀ ਹੈ ਲਫ਼ਜ਼, ਉਹ ਜੇ ਬੁੱਧੀ ਦੀ ਗੱਲ ਕਰੀਏ ਉਹ ਵੀ ਦੁੱਧ ਪੈਦਾ ਕਰਨੀ ਚਾਹੀਦੀ ਹੈ, ਅਕਲ ਜਿਹੜੀ ਮੇਰੀ ਹੈ ਲਵੇਰੀ ਹੋਵੇ, ਸਤਿ ਸ੍ਰੀ ਅਕਾਲ ਅਨਾਜ ਖਾਂਦੀ ਹੈ ਨਾ, ਦੁੱਧ ਵੀ ਪੈਦਾ ਕਰੇ, ਹਾਂਜੀ ਠੀਕ ਹੈ ਜੀ, ਹਾਂਜੀ ਲਵੇਰੀ ਕਿਹੜੀ ਹੁੰਦੀ ਹੈ ਵੀ ਜਿਹੜੀ ਤਾਜ਼ੀ ਸੂਈ ਹੋਵੇ ਮੱਝ, ਦੁੱਧ ਦੇਣ ਵਾਲੀ ਲਵੇਰੀ ਹੁੰਦੀ ਹੈ, ਅੱਛਾ ਜੀ, ਜਿੰਨਾ ਚਿਰ ਦੁੱਧ ਦਿੰਦੀ ਹੈ ਲਵੇਰੀ ਹੈ, ਅੱਛਾ ਜੀ, ਤੁਸੀਂ ਕਹਿੰਦੇ ਲਵੇਰਾ ਕੀ ਹੈ, ਦੁੱਧ ਦੇਣ ਵਾਲਾ ਪਸ਼ੂ ਕੋਈ ਹੈ, ਲਵੇਰੇ ਦਾ ਮਤਲਬ ਦੁੱਧ ਹੈ ਸਾਡੇ ਘਰ, ਅੱਛਾ ਜੀ, ਤੇ ਇਸ ਤਰ੍ਹਾਂ ਫਿਰ ਇੱਕ ਤਾਜਨ ਤੁਰੀ ਚੰਗੇਰੀ ਦਾ ਕੀ, ਜੇ ਆਪਾਂ ਅੰਤਰੀ ਕੋਈ ਭਾਵ ਲੈਣਾ ਹੋਵੇ, ਤਾਜਨ ਬੁੱਧੀ ਹੋਈ ਹੈ, ਮਨ ਨੂੰ ਘੋੜਾ ਕਿਹਾ ਹੈ ਨਾ, ਅੱਛਾ ਜੀ, ਚੰਗੀ ਹੋਵੇ, ਚੰਗੇ ਰਾਹ ਤੁਰਨ ਵਾਲੀ ਹੋਵੇ, ਚੰਗੀ ਬਾਟ ਕੱਢੇ, ਰੋਜ਼ ਸਫ਼ਰ ਤੈਅ ਕਰੇ, ਜਿਹੜੇ ਰਾਹ ਚੱਲੇ ਹੋਏ ਆ, ਇਹਨਾਂ ਨੂੰ ਹੋਵੇ ਬੁੱਧੀ ਕੁਛ ਕਰੇ ਹੀ ਨਾ, ਰੋਜ਼ ਸ਼ਬਦ ਵਿਚਾਰ ਕਰੇ, ਰੋਜ਼ ਕੁਛ ਨਾ ਕੁਛ ਬਾਟ ਨੂੰ ਵੇਲੇ, ਹਾਂਜੀ ਹਾਂਜੀ, ਚੰਗੇ ਰਾਹ ਤੁਰੇ, ਨਾਲੇ ਚੰਗੇ ਰਸਤੇ ਤੇ ਤੁਰੇ, ਚੰਗੇ ਰਸਤੇ ਤੁਰੇ, ਹਾਂਜੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ, ਘਰ ਵਾਲੀ ਜਿਹੜੀ ਹੋਵੇ ਗਿਰਨੀ ਉਹ ਵੀ ਚੰਗੀ ਹੋਵੇ, ਕਿਉਂਕਿ ਬਹੁਤਾ ਇਹ ਧਰਮ ਵਾਲੇ ਪਾਸੇ ਨੂੰ ਇਕੱਠੇ ਜਾਣ ਦਿੰਦੀਆਂ ਨੇ, ਜਿਹੜਾ ਇਹ ਧਰਮ ਸੱਚ ਧਰਮ ਹੈ ਨਾ, ਇੱਧਰ ਔਰਤਾਂ ਦੀ ਰੁਚੀ ਘੱਟ ਹੁੰਦੀ ਹੈ, ਇੱਥੇ ਅਸੀਂ ਮੰਗ ਨੀ ਸਕਦੇ ਕੁਛ, ਅਰਦਾਸ ਨੀ ਮੰਗ ਸਕਦੇ, ਪੰਜਾਬੀ ਅਰਦਾਸ ਨੀ ਕਰ ਸਕਦੇ, ਉਹ ਅਜੇ ਧਰਮ ਨੂੰ ਜ਼ਿਆਦਾ ਚਿੰਤਾ ਸਮਝਦੀ ਨੇ, ਜਿੱਥੋਂ ਅਸੀਂ ਪੰਜਾਬੀ ਚੀਜ਼ਾਂ ਮੰਗ ਸਕੀਏ, ਸੁੱਕਾ ਪੂਰੀ ਹੋਣ ਲਿਆ ਹੋਵੇ ਉਹ ਹੋਵੇ, ਇੱਧਰ ਅਸੀਂ ਮੰਗ ਨੀ ਸਕਦੇ, ਇੱਧਰ ਤਿਆਗ ਏ ਤਿਆਗ ਹੈ, ਸੰਤੋਖ ਤੇ ਜ਼ਿਆਦਾ ਮੰਗਣਾ ਨੀ, ਬਹੁਤਾ ਮਾਇਆ ਵੱਲ ਭਜਣਾ ਨੀ, ਤਾਂ ਔਰਤਾਂ ਇਹਦੇ ਵਿੱਚ ਰੁਚੀ ਘੱਟ ਰੱਖਦੀਆਂ ਨੇ ਧਰਮ ਦੇ ਵਿੱਚ, ਇਸ ਕਰਕੇ ਧਰਤੀ ਕੀੜ ਚੰਗੀ ਕਿਹਾ, ਹੁਣ ਦੇਖੋ ਜੇ ਧਰਤੀ ਕੀੜ ਚੰਗੀ ਕਿਹਾ, ਇਹ ਤਾਂ ਸਾਬਤ ਹੋ ਗਿਆ ਵੀ ਔਰਤ ਤੇ ਸ਼ੰਕਾ ਕਰਦੀ ਹੈ ਗੁਰਬਾਣੀ, ਗੁਰਬਾਣੀ ਔਰਤ ਤੇ ਸ਼ੰਕਾ ਰੱਖਦੀ ਹੈ, ਸ਼ੰਕਾ ਨੀ ਰੱਖਦੀ, ਸੱਚ ਹੈ ਇਹ, ਇਹਦਾ ਸੰਸਾਰ ਪੈਦਾ ਕਰ ਰਹੇ ਨੇ, ਸੰਸਾਰੀ ਓ ਰੱਖਣਾ, ਸੰਸਾਰ ਨਾਲ ਜੁੜਿਆ ਹੀ ਰੱਖਣਾ, ਸੰਸਾਰੀ ਧਨ ਨਾਲ ਪ੍ਰੇਮ, ਸੰਸਾਰੀ ਸਰੀਰ ਨਾਲ ਪ੍ਰੇਮ, ਸੰਸਾਰੀ ਪਦਾਰਥਾਂ ਨਾਲ ਪ੍ਰੇਮ, ਇਹਦਾ ਇੱਥੇ ਹੀ ਰਹਿੰਦਾ, ਇਹ ਤੋਂ ਬਾਹਰ ਨੀ ਜਾ ਸਕਦਾ, ਠੀਕ ਹੈ ਜੀ,